की नाम दा कौन मलक एक और मिला है और चाहिए चला ते नाल ही अग बंद कर लेने ठंडा बाद च करदे ओदे कट के मैं कहा ओदे मैं बाद च कटदा बंद कर दे चुला करता ये भैन चो डर रहिंदा चुले तो करो टीम तिलक के डिग और चॉकलेट ठीक है ये चलो ये ले एक और ले गया है ਤੁਸੀਂ ਆਪ ਚਾਕਲੇਟ ਕਰਤੇ ਆ ਮੈਨੂੰ ਕਹਿੰਦੇ ਫੁੱਲ ਚਾਕਲੇਟ ਕਰਿਓ केड़ा ਉਹ ਜਿਹੜਾ ਨਿੱਕਾ हमने काम तो करन लगे आया ਨਹੀਂ ਨਹੀਂ ਉਹ ਜਿੱਦਾਂ ਫਰੂਟ ਨਹੀਂ- ਫਾਲਤੂ ਹੈ ਪੁੱਤ ਮਾਮੂ ਨੇ ਤੇ ਇਹੀ ਕਹਿਣਾ ਕਿ ਫਲਵੇ आज मैं जी और केक बनाया ਤੁਸੀਂ पढ़ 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 निकल ਬਾਜੀ ਇਹ ਤੁਹਾਡੇ ਬਾਣੇ ਅੰਦਰੋਂ ਛਾਵਾਂ ਲਿਆ ਜਾ ਕੇ ਖਾਈ ਜਾਂਦਾ ਦੇਖੋ ਬਾਜੀ बंदे दा पुत्र बना है ਫੜ ਲੋ ਬੰਦਾ ਫੜ ਲਿਆ ਮੈਂ ਉਹ ਬੋਲ ਲਾ ਥੱਲੇ ਟੈਂਕੀ ਚੜਾ ਮੈਂ ਤੈਨੂੰ ਦੱਸਾਂ ਕਿਵੇਂ ਦਾ ਸਵੇਰੇ ਸਵੇਰੇ ਤੂੰ ਕਿਹੜਾ ਗਲੀ ਗਲੀ ਜਵਾੜ ਕਰ ਚੱਲ ਜੇ ਕਿ ਨਹੀਂ ਪਰ इस्तेमाल कर दिए ये तो अगर चीरा चुकी है फटाफट ताकि फिर का काम कर जाना सही ਇਹ ਛਾਵਾਂ ਫਾਲਤੂ ਉਹ ਚੱਕਣ ਜਾਂਦਾ ਇਹ ਬੰਤਰ ਕੋ ਹੋਵੇ ਨਾ ਚੀਲਰ ਉਹਦੇ ਕੇਕ ਪਏ ਹੋਣ ਇਸ ਤਰ੍ਹਾਂ ਜਿਵੇਂ ਬਣਾਉਣ ਡਏ ਆ ਇਹ ਮਕਾਨ ਦੁਕਾਨ ਨੂੰ ਵੱਡੀ ਕੀਤੀ ਨਾ ਫਿਰ ਲਿਆਓ ਕੀ ਯਾਰ ਤਾਂ ਲਿਆਵਾਂਗੇ ਉਹ ਜਿਹੜਾ ਗਾੜੀਆਂ ਦਾ ਠੇਕਾ ਵਾਲਾ ਉਹ ਆ ਨਹੀਂ ਇਹ ਤਾਂ ਇਹ ਨਹੀਂ ਦੀ ਬੜਾ ਉੱਪਰ ਦੇਖਿਆ ਉਹ ਪਾਇਆ ਤੇ ਆ ਵੀ ਮੇਰੇ ਕੋਲ ਕੋਲ ਦੇ ਕੋਲ आ जाएगा ਖਾਈ ਨਹੀਂ ਬੁਲਾਇਆ ਉਹ ਵੀ ਹੁੰਦੇ ਵੱਡਾ ਘਰ ਬਣਾ ਦੇ